ਅਸਲਾਮ ਵਾਲੇਕਮ ਦੋਸਤੋ, ਆਪਣਾ ਪਾਕਿਸਤਾਨ YouTube ਚੈਨਲ ਵਿੱਚ ਖੁਸ਼ ਆਮਦੀਦ ਜੀ। ਅੱਜ ਦੋਸਤਾਂ ਵੀਰਾਂ ਵਾਸਤੇ ਜੀ ਫੋਰਡ 4600 ਲੈ ਕੇ ਆਏ ਜੀ। ਬਰਾਜ਼ੀਲ ਮਾਡਲ ਹੈ ਅਤੇ ਟੋਟਲ ਜੈਨੂਅਨ ਟਰੈਕਟਰ ਹੈ। ਇਸ ਟਰੈਕਟਰ ਦਾ ਮਾਡਲ ਹੈ 1977 ਅਤੇ ਟੋਟਲ ਜੈਨੂਅਨ ਹੈ, ਬੰਪਰ ਟੂ ਬੰਪਰ ਜੈਨੂਅਨ ਹੈ ਟਰੈਕਟਰ। ਟਾਇਰ ਇਹਦੇ ਜਿਹੜੇ ਆ 12 ਆਨੇ ਆ। ਇਸ ਟਰੈਕਟਰ ਦੇ ਮਾਲਕ ਨਾਲ ਰਾਬਤਾ ਕਰਨ ਵਾਸਤੇ ਵੀਡੀਓ ਦੇ ਐਂਡ ਵਿੱਚ ਮੈਂ ਸਕਰੀਨ ਦੇ ਉੱਤੇ ਲਿਖ ਦਾਂਗਾ ਕਿ ਮਾਲਕ ਦਾ ਜਿਹੜਾ ਨੰਬਰ ਆ, ਉਹ ਡਿਮਾਂਡ ਵੀ ਮਾਲਕ ਖੁਦ ਹੀ ਕਹਿੰਦਾ ਮੈਂ ਦੱਸਾਂਗਾ, ਅਤੇ ਉਹ ਤੁਸੀਂ ਮਾਲਕ ਨਾਲ ਰਾਬਤਾ ਕਰਕੇ ਲੈਣੀ ਹੈ। ਬਾਕੀ ਕੰਡੀਸ਼ਨ ਵਾਈਜ਼ ਜਿਹੜੀ ਆ ਉਹ ਮਾਲਕ ਕਹਿ ਰਿਹਾ ਇੰਜਨ ਇਹਦਾ 16 ਆਨੇ ਆ। ਰੰਗ ਤੁਹਾਡੇ ਸਾਹਮਣੇ ਆ। ਇਸ ਟਰੈਕਟਰ ਦਾ ਟੋਟਲ ਜੈਨੂਅਨ ਕਹਿ ਰਿਹਾ ਮਾਲਕ। ਟੋਟਲ ਹਰ ਚੀਜ਼ ਟਰੈਕਟਰ ਦੀ ਜੈਨੂਅਨ ਆ। ਰਿਮ ਤੱਕ ਇਹਦੇ ਰੰਗ ਜੈਨੂਅਨ ਆ। ਅਤੇ ਟਾਇਰਾਂ ਦੀ ਕੰਡੀਸ਼ਨ ਇਹਦੀ 13 ਤੋਂ 14 ਆਨੇ ਆ। ਬਾਕੀ ਲੁੱਕ ਵਾਈਜ਼ ਬਹੁਤ ਖੂਬਸੂਰਤ ਔਰ ਸ਼ਾਨਦਾਰ ਟਰੈਕਟਰ ਲੱਗ ਰਿਹਾ। ਡਿਮਾਂਡ ਜਿਹੜੀ ਆ ਉਹ ਮਾਲਕ ਹੀ ਦੱਸੇਗਾ। ਮਜ਼ੀਦ ਡਿਟੇਲ ਜਿਹੜੀ ਆ ਉਹ ਵੀ ਤੁਸੀਂ ਮਾਲਕ ਕੋਲੋਂ ਰਾਬਤਾ ਕਰਕੇ ਫੋਨ ਨੰਬਰ ਸਕਰੀਨ 'ਤੇ ਮੈਂ ਲਿਖ ਦਾਂਗਾ, ਉਸ ਤੋਂ ਵੇਖ ਕੇ ਅਤੇ ਰਾਬਤਾ ਕਰ ਲਓ। ਜਿਹੜੇ ਦੋਸਤ ਨੂੰ ਪਸੰਦ ਆਵੇ ਉਹ ਮਾਲਕ ਨਾਲ ਰਾਬਤਾ ਕਰ ਲਵੇ, ਮਜ਼ੀਦ ਡਿਟੇਲ ਲੈ ਲਵੇ। ਉਹਦੇ ਕੋਲ ਨੰਬਰ ਮੌਜੂਦ ਆ। ਇਹ ਇੱਕ ਦੋਸਤ ਨੇ ਖੁਸ਼ਾਬ ਤੋਂ, ਉਹਨਾਂ ਨੇ ਮੈਨੂੰ ਇਹਦੀਆਂ ਤਸਵੀਰਾਂ ਸੈਂਡ ਕੀਤੀਆਂ ਸੀ ਜੀ, ਅਤੇ ਉਹਨਾਂ ਨੇ ਇਹ ਟਰੈਕਟਰ ਫੋਰ ਸੇਲ ਕਰਨਾ। ਅਤੇ ਬਾਕੀ ਤੁਹਾਡੇ ਤੱਕ ਦੋਸਤਾਂ ਤੱਕ ਇਨਫੋਰਮੇਸ਼ਨ ਇਹਦੀ ਮੈਂ ਪਹੁੰਚਾਤੀ ਹੈ ਜੀ। ਇਹ ਬੈਕ ਸਾਈਡ ਤੋਂ ਤੁਸੀਂ ਵੇਖ ਸਕਦੇ ਹੋ। ਅੱਛੀ ਕੰਡੀਸ਼ਨ 'ਚ ਟਰੈਕਟਰ ਆ। ਸਾਫ ਸੁਥਰਾ ਔਰ ਸੋਹਣਾ ਟਰੈਕਟਰ ਲੱਗ ਰਿਹਾ। ਬਾਕੀ ਤੁਸੀਂ ਆਪਣੀ ਸਮਝ ਬੂਝ ਨਾਲ ਟਰੈਕਟਰ ਖਰੀਦਣਾ ਅਤੇ ਵੇਖ ਤੱਕ ਕੇ ਲੈਣਾ ਜੀ। ਅਤੇ ਟਰੈਕਟਰ ਸੋਹਣਾ ਲੱਗ ਰਿਹਾ, ਟੋਟਲ ਜੈਨੂਅਨ ਲੱਗ ਰਿਹਾ, ਅਤੇ ਖੁਸ਼ਾਬ ਸਿਟੀ 'ਚ ਅਵੇਲੇਬਲ ਆ। ਰਿਮਾਂ ਦੀ ਕੰਡੀਸ਼ਨ ਵੀ ਵੇਖ ਲਓ, ਟੋਟਲ ਜੈਨੂਅਨ ਰਿਮਾਂ ਦੀ ਕੰਡੀਸ਼ਨ ਆ। ਅਤੇ ਰਾਬਤਾ ਨੰਬਰ ਜਿਹੜਾ ਟਰੈਕਟਰ ਦੇ ਮਾਲਕ ਦਾ 0301 510 70 84 ਨੰਬਰ ਆ। ਖੁਸ਼ਾਬ ਸਿਟੀ 'ਚ ਖੜਾ। ਅਤੇ ਡਿਮਾਂਡ ਵੀ ਮਾਲਕ ਕੋਲੋਂ ਹੀ ਪੁੱਛ ਕੇ ਅਤੇ ਤੁਸੀਂ ਦੇਖਣੀ। 4600 1977 ਮਾਡਲ ਆ, ਬਰਾਜ਼ੀਲ ਮਾਡਲ। ਅਤੇ ਦੋਸਤਾਂ ਨੂੰ ਗੁਜ਼ਾਰਿਸ਼ ਹੈ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਇਸੇ ਤਰ੍ਹਾਂ ਦੇ ਅੱਛੇ ਟਰੈਕਟਰਾਂ ਦੀ ਵੀਡੀਓ ਅਪਲੋਡ ਕਰਦਾ ਰਹਾਂਗਾ। ਅੱਲਾ ਹਾਫਿਜ਼।